ਸਤਿ ਸ਼੍ਰੀ ਅਕਾਲ एवरीवन, ਵੈਲਕਮ ਟੂ ਦ ਚੈਨਲ। ਹੋਰ ਜੀ ਕਿੱਦਾਂ ਹੋ ਸਾਰੇ? ਆਈ ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਜਿਹੜੇ ਹੋਟਲ 'ਚ ਆਪਾਂ ਹੁਣ ਤੱਕ ਸਟੇ ਕਰ ਰਹੇ ਸੀ, ਜਿੱਥੋਂ ਆਪਾਂ ਚੈੱਕਆਊਟ ਲੈ ਲਿਆ, ਤੇ ਅੱਜ ਆਪਾਂ ਇੱਕ ਨਵੇਂ ਹੋਟਲ 'ਚ ਚੈੱਕ ਇਨ ਕਰਨ ਜਾ ਰਹੇ ਹਾਂ ਜੀ, ਜਿਹੜਾ ਕਿ ਮੇਰੀ ਪਰਸਨਲ ਫੇਵਰੇਟ ਜਗ੍ਹਾ ਹੈ, ਜਿਸ ਦਾ ਨਾਮ ਹੈ ਜੌਨਸਨਸ ਲੌਜ। ਜਦ ਵੀ ਮੈਂ ਮਨਾਲੀ ਆਉਂਦਾ ਮੈਂ ਕੋਸ਼ਿਸ਼ ਕਰਦਾ ਇੱਥੇ ਸਟੇ ਕਰਾਂ। ਹੋਟਲ ਸਿਟੀ ਦੇ ਇੱਕਦਮ ਸੈਂਟਰਲੀ ਲੋਕੇਟਡ ਹੈ ਔਰ ਬਹੁਤ ਡਿਮਾਂਡ 'ਚ ਰਹਿੰਦਾ ਹੈ ਹਮੇਸ਼ਾ, ਤੇ ਇਸ ਦੀ ਬੁਕਿੰਗ ਈਜ਼ੀਲੀ ਨਹੀਂ ਮਿਲਦੀ, ਤੁਹਾਨੂੰ ਐਡਵਾਂਸ 'ਚ ਇਹਦੀ ਬੁਕਿੰਗ ਕਰਨੀ ਪੈਂਦੀ ਹੈ। ਮੇਰਾ ਆਲ ਆਫ ਸਡਨ ਮਨਾਲੀ ਦਾ ਪ੍ਰੋਗਰਾਮ ਬਣ ਗਿਆ ਤਾਂ ਮੈਨੂੰ ਈਜ਼ੀਲੀ ਬੁਕਿੰਗ ਨਹੀਂ ਮਿਲੀ, ਤੇ 2 ਦਿਨ ਮੈਂ ਕਿਸੇ ਹੋਰ ਪ੍ਰਾਪਰਟੀ 'ਚ ਸਟੇ ਕੀਤਾ, ਲੇਕਿਨ ਅੱਜ ਮੈਨੂੰ ਬੁਕਿੰਗ ਉੱਥੇ ਦੀ ਮਿਲ ਗਈ ਹੈ। ਤਾਂ ਚਲੋ ਫਿਰ ਚੱਲਦੇ ਹਾਂ ਜੌਨਸਨਸ ਲੌਜ, ਚੈੱਕ ਇਨ ਕਰਦੇ ਆ ਤੇ ਤੁਹਾਨੂੰ ਵੀ ਦਾ ਰੂਮ ਟੂਰ ਤੇ ਹੋਟਲ ਟੂਰ ਦਿੰਦੇ। ਚਲੋ ਹਾਂਜੀ, ਜੌਨਸਨਸ ਲੌਜ 'ਚ ਆਪਾਂ ਚੈੱਕ ਇਨ ਕਰ ਲਿਆ ਤੇ ਹੁਣ ਮੈਂ ਤੁਹਾਨੂੰ ਕਰਾਉਂਦਾ ਹਾਂ ਰੂਮ ਟੂਰ। ਚੈੱਕ ਇਟ ਆਊਟ। I hope you enjoyed the room tour. Now let's check out the hotel tour.
हाँ जी, शाम ਦੇ 5 ਵਜ ਗਏ ਆ। ਬਾਹਰ ਹਲਕੀ ਹਲਕੀ ਬੂੰਦਾਬਾਂਦੀ ਸ਼ੁਰੂ ਹੋ ਗਈ। ਮੈਂ ਸੋਚਿਆ ਅੱਜ ਆਪਾਂ ਕਿਤੇ ਨਹੀਂ ਜਾਂਦੇ, ਬਸ ਰੂਮ 'ਚ ਰਿਲੈਕਸ ਕਰਦੇ ਆ ਤੇ ਬਾਰਿਸ਼ ਤੇ ਵਿਊ ਇੰਜੋਏ ਕਰਦੇ ਆ। ਇਹਨਾਂ ਨੂੰ ਡਿਨਰ ਦਾ ਟਾਈਮ ਹੋ ਜਾਣਾ, ਫਿਰ ਆਪਾਂ ਜਾ ਕੇ ਡਿਨਰ ਕਰ ਲੈਣਾ। हाँ जी, रेस्ट कर ले जी ਆਪਾਂ ਬਸ ਹੁਣ ਉੱਠ ਕੇ ਇੱਕਦਮ ਫਰੈਸ਼ ਹੈ। ਨਾਓ ਇਟਸ ਡਿਨਰ ਟਾਈਮ, ਸੋ ਲੈਟਸ ਗੋ ਐਂਡ ਹੈਵ ਡਿਨਰ। ਹਾਂਜੀ, ਡਿਨਰ ਕਰ ਲਿਆ ਜੀ ਆਪਾਂ, ਵਾਪਸ ਰੂਮ 'ਚ ਆ ਗਏ ਤੇ ਅੱਜ ਦਾ ਵੀਡੀਓ ਆਪਾਂ ਇੱਥੇ ਐਂਡ ਕਰਦੇ ਆ। ਆਈ ਹੋਪ ਤੁਹਾਨੂੰ ਅੱਜ ਦਾ ਜੌਨਸਨਸ ਲੌਜ ਦਾ ਵੀਡੀਓ ਵਧੀਆ ਲੱਗਿਆ ਹੋਵੇਗਾ। ਜੇ ਵੀਡੀਓ ਤੁਸੀਂ ਇੱਥੇ ਤੱਕ ਦੇਖ ਲਈਏ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਠੀਕ ਹੈ ਜੀ, ਥੈਂਕਸ ਫॉर ਵਾਚਿੰਗ ਦ ਵੀਡੀਓ, ਕੀਪ ਸਪੋਰਟਿੰਗ ਦ ਚੈਨਲ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਟਿਲ ਦੈਨ ਲਵ ਯੂ, ਟੇਕ ਕੇਅਰ, ਬਾਏ ਬਾਏ।